ਹਾਂਜੀ ਜੀ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਇੱਕ ਹੋਰ ਵੀਡੀਓ ਦੇ ਵਿੱਚ। ਇਹ ਵੀਡੀਓ ਆਪਾਂ ਪਟਾਕਿਆਂ 'ਤੇ ਲੈ ਕੇ ਆਏ ਹਾਂ। ਆਪਾਂ ਇਹ ਪਟਾਕੇ ਟਰਾਲੇ 'ਚ ਲੋਡ ਕਰਕੇ ਖੜਨੇ ਆ। ਆਪਣੇ 3 ਟਰਾਲੇ ਆ ਅਤੇ ਤਿੰਨਾਂ ਵਿੱਚ ਲੋਡ ਕਰਕੇ ਖੜਾਂਗੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਚਲਦੀ ਵੀਡੀਓ ਨੂੰ ਲਾਈਕ ਅਤੇ ਕਮੈਂਟ ਸ਼ੇਅਰ ਕਰ ਦਿਓ। ਧੰਨਵਾਦ।